ਟਰੱਕ ਟਰੁੱਕ ਫਿਰ ਦੋ ਤਿੰਨ ਲੈ ਲਏ ਆ। ਬਰਾੜ ਨੂੰ ਬੁਲਾ ਲਾ, ਡਰਾਈਵਰ ਡਰੂਵਰ ਰੱਖ ਲਈ ਬਰਾੜ, ਐਵੇਂ ਭੱਜਣਗੇ ਐਵੇਂ ਭੱਜਣਗੇ। ਟੀ ਸ਼ਰਟ ਲਾਇਆ ਕਿੱਦਾਂ ਜੀ, ਵੇਖਿਆ ਤੁਸੀਂ ਹਾਲਾਤ ਮੇਰੇ, ਯੂਟਿਊਬ ਤੇ ਵਲੌਗ ਬਣਾਉਣੇ ਸੌਖੇ ਨੀ ਗੇ, ਕੋਨਿਆਂ ਪਿੱਛੇ ਭੱਜਣਾ ਪੈਂਦਾ। ਦੱਸ ਵੀ ਇਹਨਾਂ ਨੂੰ ਬਿਲਕੁਲ ਜੀ। ਹਾਂਜੀ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ, ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ, ਅਤੇ ਮਿਲਦੇ ਹਾਂ, ਰੈਡੀ ਹੋ ਗਏ ਹਾਂ ਅਤੇ ਚੱਲੇ ਹਾਂ, ਹੁਣ ਨਿਕਲਦੇ ਹਾਂ ਕਿਸੇ ਬੰਨੇ, ਫਿਰ ਤੁਹਾਨੂੰ ਵਿਖਾਉਂਦੇ ਹਾਂ ਅੱਜ ਦਾ ਸਾਰਾ ਵਲੌਗ, ਜੁੜੇ ਰਹੋ। ਲੋ ਵੀ ਜਿਹੜਾ ਪਲਾਟ ਲਿਆ ਆਪਾਂ, ਮਿਸਤਰੀ ਲੱਗ ਗਿਆ ਚਾਰ ਦੀਵਾਰੀ ਕਰਨ, ਨੀਹਾਂ ਭਰਦੇ ਇਹਦੀਆਂ। ਮਿਸਤਰੀ ਪੂਰੇ ਵਧੀਆ ਨੇ, ਕੰਮ ਪੂਰਾ ਵਧੀਆ ਕਰਦੇ ਨੇ, ਹੈ ਭਾ। ਬਰਾੜ ਪੁੱਛਦਾ ਬੈਗ 'ਚ ਕੀ ਹੈ, ਬੈਗ 'ਚ ਯਾਰ ਬਰਾੜਾ ਜੇ ਤੈਨੂੰ ਦੱਸਤਾ ਫਿਰ ਤੂੰ ਕੰਮ ਵੇਖ, ਮਿਸਤਰੀ ਦੀ ਸਪੀਡ ਵੇਖ, ਚਾਰ ਦੀਵਾਰੀ ਕਰਤੀ ਨਾ ਦੋ ਦਿਨਾਂ ਦੇ ਵਿੱਚ ਪੂਰੀ, ਹੈਂ ਕਰਤੀ ਕਰਤੀ ਕਰਤੀ। ਹਾਂ ਵੀ ਬਰਾੜਾ ਠੀਕ ਆ, ਠੀਕ ਠੀਕ ਆ, ਪਈ ਹੈ ਕੀ ਪੀਂਦਾ, ਹਿੱਲ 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 ਪੀਣੀ, ਹਿੱਲ ਕੌਣ ਆਉਂਦਾ ਹਿੱਲ ਪੀਣੀ ਹੈ, ਬਰਾੜ ਬੰਦਾ ਇਹਦੇ ਕੋਲ ਆ ਜਾਏ, ਜੀ ਲੱਗਾ ਰਹਿੰਦਾ ਨਾ ਸਾਰਾ ਦਿਨ ਬਰਾੜ ਕੋਲ, ਅੱਖ ਤਾਂ ਮੈਂ ਵਿਖਾਈ ਸੀ ਪਿਛਲੇ ਵਲੌਗ ਚ, ਇੱਕ ਵਿਖਾਈ ਸੀ ਨਾ ਤੇਰੀ ਅੱਖ, ਵੇਖ ਅੱਜ ਵੇਖ ਫਿਰ ਬੱਲੇ ਬੱਲੇ ਬੱਲੇ। ਇਹ ਆਪਣਾ ਭਰਾ ਆਸਟ੍ਰੇਲੀਆ ਤੋਂ ਕੁਲਦੀਪ ਪੰਨੂ, ਓ ਬੱਲੇ ਬੱਲੇ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਗੋਰਾ ਜੀ, ਸਤਿ ਸ੍ਰੀ ਅਕਾਲ ਬਲਾਓ, ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ ਬਰਾੜ ਸਾਹਿਬ, ਆ ਹੀ ਝੋਟਾ ਬਰਾੜ ਨਾਲ ਦੀ ਰੀਸ ਹੈਗੀ ਕਿਸੇ ਦੀ, ਬਰਾੜ ਦੀ ਰੀਸ ਕਰ ਲੂ ਕੋਈ, ਇਹਦੀ ਰੀਸ ਨੀ ਕਰ ਸਕਦਾ ਕੋਈ, ਬੱਲੇ ਬੱਲੇ ਬਹੁਤ ਪੜਾਕੂ ਜਵਾ ਗਏ ਤੂੰ। ਹੋਰ ਫਿਰ ਕਿਵੇਂ ਚੱਲਦਾ ਕੰਮ ਕਾਰ, ਟਰੱਕ ਟਰੁੱਕ ਫਿਰ ਦੋ ਤਿੰਨ ਲੈ ਲਏ ਆ, ਬਰਾੜ ਨੂੰ ਬੁਲਾ ਲਾ, ਡਰਾਈਵਰ ਡਰੂਵਰ ਰੱਖ ਲਈ ਬਰਾੜ ਨੂੰ ਬੁਲਾ ਲਾ ਯਾਰ, ਡਰਾਈਵਰ ਡਰੂਵਰ ਹੀ ਰੱਖ ਲਈ, ਕੋਈ ਨੀ ਬਸ ਯਾਰ, ਟੂਰਨਾਮੈਂਟ ਜਿਹਾ ਕਰਾਉਣਾ ਸੀਗਾ, ਤੇਰੀ ਤੇਰੀ ਪਰਚੀ ਕੱਟਣੀ, ਟੂਰਨਾਮੈਂਟ ਕਰਾਉਣਾ। ਅੱਛਾ ਅੱਛਾ, ਉਹ ਬੱਲੇ ਬੱਲੇ, ਪਿੰਨੀਆਂ ਇੰਡੀਆ ਵਾਲੀਆਂ, ਉਹ ਬੱਲੇ ਬੱਲੇ, ਗੋਰੇ ਦੀ ਤੇ ਸੋਹਣਾ, ਗੋਰਾਂ ਦਾ ਟੂਰਨਾਮੈਂਟ ਕਰਾਉਣੀ ਹੈ ਤੇ ਤੇਰੀ ਪਰਚੀ ਕੱਟਣੀ, ਮੈਂ ਕਿਹਾ ਸਾਲਿਆ ਪਰਚੀ ਨੀ ਕੱਟਣੀ, ਪਹਿਲਾਂ ਨਾਮ ਦੇਣਾ ਅਗਲੇ ਨੇ, ਪਰਚਾ ਹੀ ਕੱਟਣਾ, ਪਰਚੀਆਂ ਵਾਲਾ ਟਾਈਮ ਗਿਆ, ਹੁਣ ਤੇ ਨਾਮ
ਹਾਂ ਇਧਰ ਬਰਾੜ ਨੂੰ, ਬਰਾੜ ਦਾ ਸਨਮਾਨ ਵੀ ਕਰਨਾ ਆਪਾਂ। ਬੁਲਟ ਨਾਲ ਸਨਮਾਨ ਬਰਾੜ ਦਾ। ਇਹ ਬਹੁਤ ਚੋਟੀ ਦਾ ਪਲੇਅਰ ਰਿਹਾ ਕ੍ਰਿਕਟ ਦਾ, ਛੱਪੜ ਦੇ ਵਿੱਚ ਇਹਨੇ ਬਹੁਤ ਕ੍ਰਿਕਟ ਖੇਡ ਛੇਡੀ ਛੱਪੜ ਚ। ਸਹੀ ਗੱਲ ਹੈ। ਹਾਂਜੀ ਅੱਜ ਕਾਫੀ ਦਿਨਾਂ ਬਾਅਦ ਇਕੱਠੇ ਹੋਏ ਆ ਤੇ ਇਕੱਠੇ ਵੀ ਕਾਗਜ਼ਾਂ ਨੇ ਇਕੱਠੇ ਕਰਾ ਤੇ ਆ ਵੇਖ ਲਓ। ਆ ਕੋਈ ਚੱਕੀ ਫਿਰਦਾ ਕਹਿੰਦਾ 40-45 ਹਜ਼ਾਰ ਰੁਪਇਆ ਆਉਣਾ। ਕਿਸ ਚੀਜ਼ ਦਾ ਆਉਣਾ ਭਾਈ 40-45 ਹਜ਼ਾਰ ਰੁਪਇਆ? ਲਾਈ ਅੱਗ ਆ ਇਹਨਾਂ ਨੇ, ਗੁੱਠਾ ਕੁਛ ਨੀ ਬਣਾਇਆ। ਇਹ ਹੁਣ ਵੇਖੋ 40-40 ਹਜ਼ਾਰ ਰੁਪਇਆ ਲੈਣ ਨੂੰ ਫਿਰਦਾ। ਜਾਂਦੇ ਹਾਂ ਕਾਗਜ਼ ਜਮ੍ਹਾਂ ਕਰਾ ਕੇ ਆਉਂਦੇ ਹਾਂ ਤੇ ਫਿਰ ਤੁਹਾਨੂੰ ਦੱਸਾਂਗੇ ਕਿ ਸਾਨੂੰ ਆਏ ਵੀ ਆ ਪੈਸੇ ਕਿ ਨਹੀਂ। ਗਰਾਊਂਡ ਵਿਖਾ ਇੱਕ ਦੇ, ਗਰਾਊਂਡ ਵਿਖਾ। ਗਰਾਊਂਡ ਲਓ ਵੇਖੋ ਰੌਣਕਾਂ ਗਰਾਊਂਡ ਦੀਆਂ। ਤੁਸੀਂ ਆਏ ਵਾਲੀਬਾਲ ਵਾਲੇ ਮੁੰਡੇ ਆਪਣੇ, ਤੇ ਆ ਇੱਧਰ ਆ ਫੁੱਟਬਾਲ ਵਾਲਾ ਗਰਾਊਂਡ ਅਤੇ ਹਾਕੀ ਵਾਲਾ। ਪੂਰਾ ਸਵੇਰੇ ਸ਼ਾਮ ਐਂ ਹੀ ਰੌਣਕਾਂ ਲੱਗੀਆਂ ਰਹਿੰਦੀਆਂ ਇੱਥੇ। ਇੱਥੇ ਆਉਂਦਾ ਮੈਂ ਖੇਡਣ ਨੂੰ ਥੋੜ੍ਹੇ ਕੁ ਟਾਈਮ ਨੂੰ, ਮੈਂ ਇੱਕ ਅੱਧਾ ਕੰਮ ਕਰਾਂ ਵਾਂ। ਆ ਗਗਨਾ ਭੱਜਿਆ ਫਿਰਦਾ ਬੱਲੇ ਤੇਰੇ, ਬੱਲੇ ਤੇਰੇ। ਆ ਵੇਖੋ ਜੀ ਪੂਰਾ ਰੌਣਕ ਮੇਲਾ ਲੱਗਿਆ। ਕਈ ਦਿਨਾਂ ਬਾਅਦ ਇਕੱਠੇ ਹੋਏ ਆ ਜੀ ਦੋਵੇਂ ਭਰਾ। ਇਕੱਲਾ ਹੀ ਬਣਾ ਗਿਆ ਕਈ ਵਲੋਗ ਹੈ ਨਾ, ਅਤੇ ਮੈਂ ਥੋੜ੍ਹਾ ਜਿਹਾ ਕੰਮ 'ਚ ਲੱਗਿਆ ਹੋਇਆ ਸੀ ਯਾਰ। ਰੋਡ ਬਣਾਉਣ ਨਹੀਂ ਲੱਗਿਆ ਜੀ? ਕਿਵੇਂ ਬਾਈ? ਬਾਈ ਯਾਰ ਰੋਡ ਬਣਾਉਣ ਲੱਗੇ ਨਹੀਂ ਜੀ। ਰੋਡ ਤਾਂ ਬਹੁਤ ਬੁਰਾ ਵਾਲਾ, ਰੋਡ ਪੱਟਤਾ ਸੀ ਇਹ ਸੀਜ਼ਨ ਦੇ ਵਿੱਚ ਹੀ ਪੱਟ ਦਿੰਦੇ ਆ। ਜਦੋਂ ਕੋਈ ਕੰਮ ਕੁੰਮ ਦਾ ਟਾਈਮ ਆ ਜਾਂਦਾ ਨਾ ਉਦੋਂ ਪੱਟ ਦਿੰਦੇ ਆ। ਉਹ ਤਾਂ ਬਣ ਜੂਗਾ ਜਦੋਂ ਕਣਕ ਕੁਣਕ ਦੀਆਂ ਟਰਾਲੀਆਂ ਲਾਉਣ ਲੱਗਣੀਆਂ, ਉਦੋਂ ਤਾਂ ਬਣ ਪਹੁੰਚ ਜਾਣਾ। ਅਤੇ ਹੋਰ ਸੁਣਾਓ ਫਿਰ, ਸੁਣਾ ਕੋਈ ਗੱਲਬਾਤ? ਇੰਨੇ ਦਿਨ ਕਿੱਥੇ ਗੈਪ ਰਹੇ? ਮੈਂ ਤੁਹਾਨੂੰ ਗੈਪ ਤਾਂ ਕਿਤੇ ਨਹੀਂ ਰਿਹਾ, ਮੈਂ ਥੋੜ੍ਹਾ ਜਿਹਾ ਕੰਮ ਕੁੰਮ 'ਚ ਲੱਗਿਆ ਰਿਹਾ। ਮੈਂ ਟੂਰਨਾਮੈਂਟ ਖੇਡ ਕੇ ਆਇਆ ਸੀ, ਮੈਚ ਬੜਾ ਤਕੜਾ ਲੱਗਾ ਸੀ ਮੈਚ। ਹਾਂ ਕਿਸੇ ਨੇ ਵੇਖਣਾ ਹੋਇਆ ਸਾਡਾ ਮੈਚ ਵੇਖਿਓ ਬਈ, ਫੁੱਟਬਾਲ 365 ਲਾਈਵ 'ਤੇ, ਹਰੀਪੁਰਾ ਵਰਸਿਸ ਅਲੀਕਾ, ਅਲੀਕੇ ਪਿੰਡ ਟੂਰਨਾਮੈਂਟ ਸੀ, ਪਿੰਡਾਂ ਨਾਲ ਮੈਚ ਸੀਗਾ। ਬਹੁਤ ਹੀ ਤਕੜਾ ਮੈਚ, ਮਤਲਬ ਕਿ ਫਾਈਨਲ ਵਰਗਾ ਮੈਚ ਸੀਗਾ, ਮਤਲਬ ਪੂਰਾ ਘੈਂਟ ਸਵਾਦ ਦਾ ਮੈਚ ਸੀ। ਬਸ ਕਿਸਮਤ ਥੋੜ੍ਹਾ ਸਾਥ ਜਿਹਾ ਦਿੱਤਾ ਕਿਸਮਤ ਨੇ। ਮੈਂ ਬਣ ਗਿਆ ਪਲਵਾਨ ਤਾਰਾ ਸਿੰਘ। ਟਰਾਲੀ ਖੜੀ ਸੀ ਘਰੇ ਤੇ ਟਾਇਰ ਖੋਲ ਲਿਆ ਉਹਦਾ, ਟਾਇਰ ਮਾਰੇ ਉੱਤੋਂ ਦੀ ਪਲਟਾ ਪਲਟਾ ਕੇ ਪਿੱਛੇ ਨੂੰ, ਬਸ ਲੱਕ ਤੇ ਬਣ ਕੇ ਲਾ ਲੇ। ਮਹੀਨਾ ਇੱਕ ਉਦੋਂ ਤਾਂ ਉਦੋਂ ਵੀ ਸ਼ਾਇਦ ਤੁਹਾਨੂੰ ਦੱਸਿਆ ਹੋਇਆ ਸੀ ਮਹੀਨਾ ਕੁ ਗਾਇਬ ਰਹੇ ਸੀ ਵਲੋਗਾਂ 'ਚ, ਉਦੋਂ ਵੀ ਮਹੀਨਾ ਇੱਕ ਬਸ ਫਿਰ ਲੱਗ ਕੇ ਲਗਿਆ ਸੀ ਭਾਜੀ ਦਾ। ਚਲੋ ਬਾਕੀ ਤਾਂ ਮੈਂ ਗਾਂਹ ਦੱਸਦਾ ਜਾ ਕੇ, ਫਿਰ ਕਾਗਜ਼ ਕੁਗਜ਼ ਜਮ੍ਹਾਂ ਕਰਾ ਲਈਏ ਫਿਰ ਗਾਂਹ ਦੀ ਕਾਰਵਾਈ ਫਿਰ ਪਾਉਂਦੇ ਮੋਢੇ ਤੇ। ਭੈਣ ਚੋਦ ਨੇ ਲਾ ਕੇ ਐਂ ਰੱਖੀਏ ਜਿਵੇਂ ਗਰਮੀ ਲੱਗਦੀ ਗੱਡੀ 'ਚੋਂ। ਠੀਕ ਹੈ ਜੀ, ਗੋਂਦੇ ਆ ਗਏ ਭਜਾ, ਕੁੱਤਾ ਵੀ ਆ ਗਿਆ, ਕੁੱਤਾ ਭਜਾਏਗਾ ਤੇਰੇ ਤੋਂ ਨੀ ਭੱਜਣੇ।
ਭਜਾ ਕੇ ਆ ਭਜਾ ਕੇ ਪਰਾਂ ਨੂੰ ਕੱਢ ਦੇ ਨਹੀਂ ਪੈਂਦੇ ਭਜਾ ਭਜਾ ਲਲਕਾਰਾ ਮਾਰ ਭੱਜ ਗਏ ਬੜਕ ਨਹੀਂ ਰਹੀ ਤੇਰੀ ਪਹਿਲਾਂ ਵਾਲੀ ਹਾਂ ਡਿੱਗਣਾ ਜਾਈ ਵੱਟ ਤੋਂ ਭਾਜਾ ਭਾਜਾ ਜਾਂਦੇ ਡਿੱਗ ਗਿਆ ਡਿੱਗ ਗਿਆ ਡਿੱਗ ਗਿਆ ਰਫਲ ਲੈ ਗਏ ਘਰੋਂ ਓਏ ਫੈਰ ਮਾਰ ਇਹਨਾਂ ਦੇ ਐਵੇਂ ਭੱਜਣਗੇ ਐਵੇਂ ਭੱਜਣਗੇ ਟੀ ਸ਼ਰਟ ਲਾਇਆ ਭਜਾ ਭਜਾ ਖੜ ਗਏ ਅਗਲੇ ਵੇਰ ਗਏ ਉੱਥੇ ਵੇਰ ਕੇ ਖੜ ਗਿਆ ਲੋ ਵੀ ਇੱਧਰ ਸੁਪਰ ਸੀਡਰ ਵਾਸਤੇ ਫੋਟੋਆਂ ਚਾਹੀਦੀਆਂ ਨੇ ਜਿਨ੍ਹਾਂ ਨੇ ਸੁਪਰ ਸੀਡਰ ਨਾਲ ਘੇਰੀਏ ਫੋਟੋਆਂ ਖਿੱਚਣ ਆਏ ਆ ਫੋਟੋਆਂ ਖਿੱਚਣ ਆਇਆ ਤਾਂ ਗੋਂਦੇ ਮਿਲ ਗਏ ਗੋਂਦੇ ਭੈਣ ਚੋਂ ਨੇ ਜ਼ੋਰ ਕਰਾਤਾ ਸਾਰਾ ਉਹ ਵੇਖੜੇ ਵੇਖੀ ਵੀਰੇ ਖੜੇ ਆ ਵੇਰ ਕੇ ਖੜੇ ਆ ਲੈ ਲੈ ਕੋਈ ਨੀ ਪੁੱਤ ਉਹਨਾਂ ਉੱਧਰ ਦੀ ਪਈ ਪਈ ਤੇ ਆਉਣਾ ਫਿਰ ਦਵਾ ਲੈ ਕਿੱਦਾਂ ਜੀ ਵੇਖਿਆ ਤੁਸੀਂ ਹਾਲਾਤ ਮੇਰੇ ਯੂਟਿਊਬ ਤੇ ਵਲੌਗ ਬਣਾਉਣੇ ਸੌਖੇ ਨਹੀਂ ਗਏ ਗੋਂਦਿਆਂ ਪਿੱਛੇ ਭੱਜਣਾ ਪੈਂਦਾ ਦੱਸ ਵੀਰੇ ਇਹਨਾਂ ਨੂੰ ਬਿਲਕੁਲ ਜੀ ਸਾਲਾ ਸ਼ਰਟ ਲਾ ਕੇ ਤੇ ਐ ਘਮਾਉਂਦੇ ਜਿਵੇਂ ਫਿਲਮ ਦੀ ਸ਼ੂਟਿੰਗ ਚੱਲਣ ਦੀ ਉਹ ਵੇਖ ਲਾ ਬਈ ਭਜਾ ਦੇ ਕਿੰਨੇ ਹਾਂ ਵਾਹ ਵਾਹ ਵਾਟ ਦਵਾ ਲੈਂਦੇ ਮੈਂ ਠੰਡ ਲੱਗਣ ਲੱਗ ਗਈ ਟੀ ਸ਼ਰਟ ਜੀ ਲਾ ਕੇ ਨਾ ਕਿੱਧਰ ਗਏ ਉਹ ਪਰਾਂ ਨੂੰ ਤੁਰ ਗਏ ਟ੍ਰੇਨ ਚੱਲ ਗਿਆ ਹੁਣ ਨਹੀਂ ਉੱਧਰ ਜਾਇਆ ਜਾਂਦਾ ਯਾਰ ਹੁਣ ਨਹੀਂ ਜਾਂਦਾ ਬਈ ਮੈਂ ਉੱਧਰ ਫੋਟੋਆਂ ਤੇ ਖਿੱਚ ਲਈਏ ਗੱਠਾਂ ਵਾਲੀਆਂ ਦੋ ਚਾਰ ਹਾਂ ਇੱਕ ਇੱਥੇ ਖਿੱਚਦੇ ਚੱਲ ਆ ਚੱਲ ਇੱਥੇ ਖਿੱਚਦੇ ਇੱਥੇ ਖਿੱਚਦੇ ਚੱਲ ਕਿੰਨੀਆਂ ਹੋ ਗਈਆਂ ਫੋਟੋਆਂ 11 12 13 ਹੋ ਗਈਆਂ 13 ਹੋ ਗਈਆਂ ਬਹੁਤ ਨੇ 1 2 3 4 5 6 7 8 9 10 14 ਹੋ ਗਈਆਂ ਹਾਂ 13 ਬਹੁਤ ਆ ਯਾਰ ਵਾਹ ਬਹੁਤ ਆ ਲਓ ਵੀ ਨੰਬਰ ਆ ਗਿਆ ਗੱਡੀ ਆਪਣੀ ਦਾ HR44M9494 ਸਹੀ ਹੈ ਨਾ ਨੰਬਰ ਸੋਹਣਾ 94 94 ਬਾਏ ਕਰਦੇ ਬਾਏ ਕਰਦੇ ਬਾਏ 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 ਚਲੋ
ਪਾਰੀ ਕਰਦੇ ਬਾਏ ਪਾਰੀ ਪੋਰੀ ਕੀ ਹੁਣ ਹਾਂਜੀ ਹਾਂਜੀ ਹਾਂ ਕਿੱਧਰ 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 ਇੱਧਰ ਆ ਜਾ ਇੱਧਰ ਚੀਕਾਂ ਮਰੀ ਜਾਂਦਾ ਇੱਧਰ ਆ ਕਿੱਧਰ ਆ ਜਾ ਆ ਜਾ ਇੱਧਰ ਆ ਜਾ ਨੀ ਮੈਂ ਤੈਨੂੰ ਹੁਣ ਵੀ ਕਹਿੰਦਾ ਆ ਜਾ ਲੱਗ ਜਾ ਓਏ ਆ ਜਾ ਮੈਂ ਹੁਣ ਵੀ ਕਹਿੰਦਾ ਵਾ ਲੱਗ ਜਾ ਬੈਂਕ ਚ ਲੱਗ ਜਾ ਮੈਨੇਜਰ ਬਣਾ ਦਿੰਦੇ ਆ ਤੈਨੂੰ ਸਹੀ ਗੱਲ ਹੈ ਪਤਾ ਕੀ ਹੈ ਮੇਰੇ ਤੇ ਨਹੀਂ ਮੇਰੀ ਗੱਲ ਸੁਣੋ ਇਹਨੇ ਨਹੀਂ ਨਾ ਕਰਨੀ ਹੁਣ ਮੇਰੀ ਗੱਲ ਸੁਣ ਦੂਰ ਨਾ ਜਾ ਮਾਈ ਪੁੱਤ ਤੇਰਾ ਕਿੰਨਾ ਦਿਮਾਗ ਚੱਟਿਆ ਇਹਨੇ ਚੱਟਿਆ ਪਰ ਦੂਰ ਹੈ ਤਾਂ ਇਹਦੇ ਤੋਂ ਇਹਨਾਂ ਦਿਮਾਗ ਚ ਟਾਇਆ ਨਹੀਂ ਜਾਣਾ ਸਾਨੂੰ ਆ ਗਿਆ ਪੂਏ ਜਾ ਦਾਦੂ ਚੀਜੀ ਭੱਜ ਜਾ ਹੱਥ ਜੋੜ ਹੱਥ ਜੋੜ ਹੱਥ ਜੋੜ ਦੋ ਮੈਂ ਓ ਚੀਜੀ ਚੀਜੀ ਪ੍ਰਸ਼ਾਦ ਲੈ ਲਓ ਪ੍ਰਸ਼ਾਦ ਵੈਰੀ ਗੁੱਡ ਲਓ ਜੀ ਬਸ ਜੀ ਬਸ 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 ਵਾਹਿਗੁਰੂ ਹਾਂਜੀ ਹੁਣ ਦੱਸੋ ਆਪਣਾ ਕੀ ਹਿਸਾਬ ਕਿਤਾਬ ਹੈ ਭਾਜੀ ਆਪਣਾ ਭਾਜੀ ਲੱਖ ਰੁਪਇਆ ਲੈਣ ਵਾਲਾ ਉਹ ਦਿਓ ਬੈਂਕ ਦੇ ਹਿਸਾਬ ਬਾਅਦ ਚ ਕਰ ਲਿਆ ਜੀ ਆਪਣਾ ਲੱਖ ਰੁਪਇਆ ਜੱਟਾਂ ਦੇ ਸਿਰਾਂ ਤੇ ਬੈਂਕਾਂ ਚੱਲਦੀਆਂ ਮੇਰਾ ਲੱਖ ਰੁਪਇਆ ਦੇ ਮੈਂ ਟਾਈਮ ਨਾਲ ਜਾਵਾਂ ਨੇਰਾ ਹੋ ਗਿਆ ਚਲੋ ਪੁੱਤ ਮੰਮੀ ਕੋਲ ਮੇਰੇ ਘਰ ਦੇ ਡੀਕਦੇ ਆ ਘਰੇ ਤੂੰ ਤੇ ਵਿਹਲਾ ਐ ਬਾਰਾਂ ਐ ਤੂੰ ਤੇ ਮੇਰੇ ਘਰ ਮੇਰਾ ਘਰ ਪਰਿਵਾਰ ਘਰੇ ਮੈਨੂੰ ਡੀਕਦੇ ਆ ਮੇਰਾ ਲੱਖ ਰੁਪਇਆ ਦੇ ਮੈਂ ਜਾਵਾਂ ਆਪਦਾ ਇਹ ਆ ਸਾਡੇ ਏਰੀਏ ਦੀ ਸਭ ਤੋਂ ਮਸ਼ਹੂਰ ਬਰਫੀ ਇੱਥੇ ਬੁਕਿੰਗ ਕਰਾਉਣੀ ਪੈਂਦੀ ਪਹਿਲਾਂ ਬਰਫੀ ਲੈਣ ਤੋਂ ਹਨਾ ਵੀਰ ਸਭ ਤੋਂ ਮਸ਼ਹੂਰ ਬਰਫੀ ਅੰਮ੍ਰਿਤਸਰ ਵਾਲੀ ਲਓ ਜੀ ਇਹ ਆ ਸਾਡੇ ਏਰੀਏ ਦੀ ਸਭ ਤੋਂ ਮਸ਼ਹੂਰ ਬਰਫੀ ਅੰਮ੍ਰਿਤਸਰ ਵਾਲੀ ਲਓ ਭਾਜੀ ਬਾਹਰਲੇ ਦੇਸ਼ਾਂ ਚ ਜਾਂਦੀ ਆ ਇੱਕ ਦਿਨ ਮੈਂ ਮੰਡੀ ਲੈ ਗਿਆ ਝੋਨਾ ਲੈ ਗਿਆ ਤੇ ਮੰਡੀ ਲੈ ਗਿਆ ਬਰਫੀ ਤੇ ਉੱਥੇ ਮੈਂ ਖਵਾਈ ਬਈ ਉਹ ਆਉਂਦੇ ਵੀ ਅਸੀਂ ਆਉਂਦੇ ਨਾਲ ਦੀ ਬਰਫੀ ਨੀ ਖਾਧੀ ਉਹਨੂੰ ਬਰਫੀ ਲਿਆ ਕੇ ਦੇ ਤੇ ਤੈਨੂੰ ਪਤਾ ਇਹ ਪਹਿਲਾਂ ਬੁਕਿੰਗ ਕਰਾਉਣੀ ਪੈਂਦੀ ਇਹਦੀ ਫਿਰ ਮਿਲਦੀ ਹੈ ਜ਼ਿਆਦਾ ਲੈਣੀ ਆ ਤਾਂ ਪਹਿਲਾਂ ਉਹ ਭਾਵੇਂ ਮੈਨੂੰ ਉਹਨਾਂ ਨੇ ਵਿਚਾਰੇ ਨੇ ਕਈ ਵਾਰੀ ਕਿਹਾ ਪਰ ਮੈਂ ਤਾਂ ਦਿੱਤੀ ਨਹੀਂ ਗਈ ਬਸ ਯਾਰ ਬਾਹਲਾ ਨਹੀਂ ਹਰਮਨ ਬਹੁਤ ਖੁਸ਼ ਹੋ ਕੇ ਖਾਂਦਾ ਹੈ ਹਰਮਨ ਵਾਸਤੇ ਲੈ ਪਹਿਲਾਂ ਅੱਧਾ ਕਿਲੋ ਇੱਕ ਦਿਨ ਲੈ ਕੇ ਗਿਆ ਉਦਣ ਉਹ ਸਾਰੀ ਖਾ ਗਿਆ ਹੁਣ ਕਿਲੋ ਅੱਜ ਲਈਏ ਮੈਂ ਇੱਕ ਦੋ ਰਿਸ਼ਤੇਦਾਰਾਂ ਨੂੰ ਭੇਜੀਆਂ ਉਹ ਕਿੱਥੋਂ ਲੈ ਕੇ ਆਉਂਦੇ ਹੋ ਕਿੱਥੋਂ ਮਿਲਦੀ ਆ ਐਵੇਂ ਉਵੇਂ ਕਿਉਂਕਿ ਡੱਬਾ ਵਿਚਾਰੇ ਦਾ ਜਮਾਂ ਸਿੰਪਲ ਜਾਣਾ ਡੱਬਾ ਸਿੰਪਲ ਡੱਬਾ ਵੇਖ ਕੇ ਤਾਂ ਐਂ ਲੱਗਦਾ ਵੀ ਜਿਵੇਂ ਪਤਾ ਨਹੀਂ ਸਵਾਦ ਵੀ ਹੈਗੀ ਤੇ ਨਹੀਂ ਆਹੀ ਚੱਕਰ ਬਣਿਆ
ਪੂਰੀ ਘੈਂਟ ਬਰਫੀ ਆ। ਚੀਕਾਂ ਮਾਰਦਾ ਸੀ ਐਵੇਂ, ਚੀਕਾਂ ਮਾਰਦਾ ਸੀ ਕਿਵੇਂ ਮਾਰਦਾ ਵੀਰ ਚੀਕਾਂ, ਐਵੇਂ ਮਾਰਦਾ ਵੀਰ ਚੀਕਾਂ, ਫਿਰ ਮਾਰ। ਲਓ ਵੀ ਪਹੁੰਚ ਗਿਆ ਘਰੇ, ਹਾਂਜੀ ਵੇਖ ਲਿਆ ਤੁਸੀਂ ਸਾਰਾ ਵਲੋਗ, ਕਿਵੇਂ ਲੱਗਾ ਤੁਹਾਨੂੰ ਜ਼ਰੂਰ ਦੱਸਿਆ ਜੀ, ਆਪਣੇ ਰਿਵਿਊ ਦਿਆ ਜੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਜੀ, ਅਤੇ ਹੋਰ ਵਲੋਗ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਜੀ। ਮਿਲਦੇ ਹਾਂ ਅਗਲੇ ਵਲੋਗ ਦੇ ਨਾਲ, ਧੰਨਵਾਦ ਜੀ, ਲਵ ਯੂ।